पंजाबी स्टडी पॉइंट 60 वेख रहे सारे ही व्यूअर्स दा इस चैनल ते एक बार फिर बहुत बहुत स्वागत। आज दी वीडियो चल रही लड़ी है जो साड़ी पंजाब यूनिवर्सिटी चंडीगढ़ दी बीए दे छेवें सेमेस्टर दी चौणवीं पंजाबी दी पाठ पुस्तक है साड़ी निबंध प्रकाश। उस विच दर्ज पहले निबंध किरत जिसका कि सार विषय वस्तु आप पढ़ चुके हैं। उस नाल संबंधित संखेप उत्तर वाले प्रश्न तो ये जड़े है तुहानू प्रीख्या आते हैं 8 प्रश्न आते हैं जिन्हां विच तुसीं 5 प्रश्नों के उत्तर देने ने और हरेक प्रश्न के 2 नंबर होंगे ने। इसलिए आपां इसनू शॉर्ट फॉर्म के ही रखना है 2-3 सत्रां का ही लिखना है। जिहड़े विद्यार्थियों ने इस निबंध का सार ते विशा नहीं पढ़िया वो जरूर पढ़ लैन ता कि असी इन्हां प्रश्नों के उत्तर चंगी तरह लिख सकी। पहला प्रश्न, किरत निबंध किसकी रचना है, इसका विषय वस्तु की है। किरत निबंध प्रोफेसर पूरन सिंह की रचना है। इस निबंध का विषय वस्तु मनुखी जीवन विच किरत की महानता नूं स्पष्ट करना है। निबंधकार ने किरत संबंधी बड़े मौलिक नवेकले अते सूखम विचार पेश किए हैं। अगला प्रश्न, सुची किरत रब की पूजा है, इस कथन की व्याख्या करो। सुची किरत करने वाले व्यक्ति विच प्यार मित्रता सादगी सबर संतोख दया निर्माणता उदारता त्याग ते भाणा मनण दे गुण पैदा हो जाते हैं। उसका मन आप मुहारा परमात्मा दे नाल जुड़ जाता है। वह बड़े तो बड़े नुकसान नूं भी रब की रज़ा समझ के बर्दाश्त कर लैंदा है। तो अजिहा किरती एक तरह नाल साधु दे दर्जे ते पहुँच जाता है। उसका मन आप मुहारा ही परमात्मा दे नाल जुड़ जाता है। तो इहो जिही किरत रब की पूजा के समान हो जाती है। अगला प्रश्न है, जिस दे हाथ विच किरत नहीं वह निकम्मा आदमी है, किमें। हुण आपां इस पाठ के अनुसार दसना हैगा वी प्रोफेसर पूरन सिंह के विचार के अनुसार जिहड़ा व्यक्ति किरत नहीं करता वह निकम्मा व्यक्ति किमें हैगा। प्रोफेसर पूरन सिंह का कथन बिल्कुल ठीक है कि जिस दे हाथ विच किरत नहीं वह निकम्मा आदमी है। निकम्मा आदमी एक तो आप कोई काम कार नहीं कर रहा हुंदा ते नाल ही वह दूजियां दे काम भी विगाड़ता है। वह कदे भी उच्चे जीवन के मर्मा नूं अनुभव नहीं कर सकता। उसका मन शैतान की अपनी टैक्साल बन जाता है जिस करके उसके अंदर माड़े विचार उपजते हैं। वह कई बार पाप कर्म भी कर लैंदा है। इन्हां विचारां की रोशनी विच यह कहना ठीक ही है कि जिस दे हाथ विच किरत नहीं है वह निकम्मा व्यक्ति हुंदा है। अगला प्रश्न, किरत लेख दे विच लेखक ने जापानी लोगों बारे की विचार प्रगट किए हैं। जापानी लोग भारतीय लोगों के मुकाबले काम विच वधेरे मन लाउंदे ने। उन्हां नूं मनघट ते फजूल गल्लां करन ते मानसिक चंचलता दीआं खेडां करन दी वेल नहीं मिलदी। वह इस गल विच विश्वास करदे ने कि जिन्हां नैणां प्राणां नाल कुछ सिरजिआ जा सकदा है उन्हां नूं व्यर्थ गल्लां ख्याली उड़ारियां ते बहसां विच क्यों गवाया जावे। नैणां प्राणां हुंदा हत्थ पैर, मतलब वी आपां जिहड़ा आपां शरीर दे विच हत्थ पैर हिला के कोई काम कार कर लईए ਤਾਂ ਚੰਗਾ ਹੈ ਵੀ ਫਾਲਤੂ ਦੀਆਂ ਗੱਲਾਂ ਕਲਪਨਾ ਦੀਆਂ ਉਡਾਰੀਆਂ ਅਤੇ ਬਹਿਸਾਂ ਦੇ ਵਿੱਚ ਆਪਣਾ ਸਮਾਂ ਅਤੇ ਐਨਰਜੀ ਅਸੀਂ ਕਿਉਂ ਵੇਸਟ ਕਰੀਏ। ਜਿਹੜੇ ਜਪਾਨੀ ਲੋਕਾਂ ਦਾ ਵਿਚਾਰ ਇਹ ਹੈਗਾ। ਅਗਲਾ ਪ੍ਰਸ਼ਨ ਹੈ, ਟਾਲਸਟਾਏ ਨੂੰ ਈਸਾਈ ਮਤ ਕਿੱਥੇ ਨਜ਼ਰ ਆਇਆ ਸੀ। ਟਾਲਸਟਾਏ ਨੂੰ ਈਸਾਈ ਮਤ ਬਾਦਸ਼ਾਹੀ ਮਹਿਲਾਂ ਵਿੱਚ ਨਹੀਂ ਸਗੋਂ ਰੂਸ ਦੇ ਭੋਲੇ ਭਾਲੇ ਕਿਸਾਨਾਂ ਦੇ ਜੀਵਨ ਵਿੱਚੋਂ ਹੀ ਨਜ਼ਰ ਆਇਆ ਸੀ। ਅਗਲਾ ਪ੍ਰਸ਼ਨ ਹੈ ਸਾਡਾ, किरत लेख विच अमीर दी मोटर दे बुढ़े किसान विच वज्जण दी घटना नाल लेखक की सिद्ध करना चाहुंदा है। किरती आदमी बड़ी तो बड़ी दुर्घटना जां नुकसान नूं रब दी रज़ा समझ के बर्दाश्त कर लैंदा है। वह दुर्घटना जां दुख दा दोष किसी दूजे दे सिर नहीं मड़दा। यह उसके किरत द्वारा सहज सुभा टिके हुए मन का लक्षण हुंदा है। कहने का मतलब मन टकाओ दे विच हुंदा है, छेती छेती भटकदा नहीं। अगला प्रश्न, बुद्धिजीवी अते किरती दे सुभावां अते विचारां विच की अंतर हुंदा है। बुद्धिजीवी मन दीआं ख्याल उडारियां लाउंदा है
ਅਤੇ ਉਸਦਾ ਚਿੰਤਨ ਰੂਹ ਨੂੰ ਮੈਲੀ ਕਰਦਾ ਹੈ। ਪਰ ਕਿਰਤੀ ਵਿੱਚ ਸਿਦਕ, ਪਿਆਰ ਅਤੇ ਰੱਬਤਾ ਵਰਗੇ ਗੁਣ ਹੁੰਦੇ ਨੇ। ਕਿਰਤੀ ਸਬਰ ਵਾਲਾ ਅਤੇ ਉਦਾਰ ਹੁੰਦਾ ਹੈ। ਉਦਾਰ ਮਤਲਬ ਜਿਹੜਾ ਹੈ ਅਸੀਂ ਕਹਿ ਸਕਦੇ ਹੈਗੇ ਵੀ ਕੋਮਲ ਦਿਲ ਵਾਲਾ। ਪਰ ਬੁੱਧੀਜੀਵੀ ਵਿੱਚ ਇਹ ਗੁਣ ਕਦੇ ਵੀ ਨਹੀਂ ਹੁੰਦੇ। ਅਗਲਾ ਪ੍ਰਸ਼ਨ, ਕਿਸਾਨ ਜ਼ਿਮੀਂਦਾਰ ਜਿਹੜੇ ਹਲ ਵਾਹੁੰਦੇ ਹਨ ਅਤੇ ਮਜ਼ਦੂਰੀਆਂ ਕਰਦੇ ਹਨ, ਉਹਨਾਂ ਵਿੱਚ ਸਹਿਜ ਸੁਭਾਅ, ਦਇਆ, ਉਦਾਰਤਾ, ਤਿਆਗ ਅਤੇ ਰਜ਼ਾ ਆਦਿ ਮਹਾਨ ਗੁਣਾਂ ਦੀ ਛਾਇਆ ਹੁੰਦੀ ਹੈ। ਕੀ ਤੁਸੀਂ ਪ੍ਰੋਫੈਸਰ ਪੂਰਨ ਸਿੰਘ ਦੇ ਇਸ ਵਿਚਾਰ ਦੇ ਨਾਲ ਸਹਿਮਤ ਹੋ? ਸਪਸ਼ਟ ਕਰੋ। ਨਿਬੰਧਕਾਰ ਲਿਖਦਾ ਹੈ ਕਿ ਕਿਸੇ ਅਮੀਰ ਦੇ ਦਿਲ ਵਿੱਚ ਨੁਕਸਾਨ ਸਹਿ ਕੇ ਰਜ਼ਾ ਦਾ ਨੁਕਤਾ ਨਹੀਂ ਆਉਂਦਾ, ਜਦੋਂ ਕਿ ਧਰਮ ਨਾਲ ਸੰਬੰਧਿਤ ਕਿਰਤ ਕਰਨ ਵਾਲੇ ਲੋਕ ਬੜੇ ਬੜੇ ਨੁਕਸਾਨ ਨੂੰ ਵੀ ਰੱਬ ਦੀ ਰਜ਼ਾ ਸਮਝ ਕੇ ਭੁਲਾ ਦਿੰਦੇ ਹੈਗੇ ਨੇ। ਇਸ ਪ੍ਰਕਾਰ ਨਿਬੰਧਕਾਰ ਇੱਕ ਕਿਸਾਨ ਦੇ ਮੋਟਰ ਵਿੱਚ ਵੱਜਣ ਦੀ ਘਟਨਾ ਦਾ ਵਰਣਨ ਕਰਦਾ ਹੈ, ਜਿਸ ਨੇ ਇਸ ਘਟਨਾ ਦੇ ਵਿਰੁੱਧ ਕੋਈ ਸ਼ਿਕਵਾ ਜਾਂ ਸ਼ਿਕਾਇਤ ਨਹੀਂ ਸੀ ਕੀਤੀ। ਇਹ ਉਸਦੇ ਟਿਕੇ ਹੋਏ ਮਨ ਦਾ ਲੱਛਣ ਸੀ। ਇਸ ਪ੍ਰਕਾਰ ਅਸੀਂ ਨਿਬੰਧਕਾਰ ਦੇ ਉਪਰੋਕਤ ਵਿਚਾਰ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਕਿ ਕਿਸਾਨ ਜ਼ਿਮੀਂਦਾਰ ਜਿਹੜੇ ਹਲ ਵਾਹੁੰਦੇ ਅਤੇ ਮਜ਼ਦੂਰੀਆਂ ਕਰਦੇ ਨੇ, ਉਹਨਾਂ ਵਿੱਚ ਸਹਿਜ ਸੁਭਾਅ, ਦਇਆ, ਉਦਾਰਤਾ, ਤਿਆਗ ਅਤੇ ਰਜ਼ਾ ਦੇ ਮਹਾਨ ਗੁਣਾਂ ਦੀ ਛਾਇਆ ਹੁੰਦੀ ਹੈ। ਅਗਲਾ ਪ੍ਰਸ਼ਨ, ਕਿਰਤ ਲੇਖ ਵਿੱਚ ਲੇਖਕ ਨੇ ਗੁਰੂ ਸਾਹਿਬ ਦੇ ਵਿਖਿਆਨ ਦੀ ਕੀ ਵਿਸ਼ੇਸ਼ਤਾ ਦੱਸੀ ਹੈ? ਗੁਰੂ ਸਾਹਿਬ ਦੇ ਵਿਖਿਆਨ ਦੇ ਵਿੱਚ ਇੱਕ ਪਾਸੇ ਕਿਰਤ ਅਰਥਾਤ ਨੈਣਾ ਪ੍ਰਾਣਾ ਅਤੇ ਦਸਾਂ ਨਹੁੰਾਂ ਦੀ ਮਿਹਨਤ ਦੀ ਕਦਰ ਹੈ, ਦੂਜੇ ਪਾਸੇ ਪੂਰਨ ਬ੍ਰਹਮ ਗਿਆਨੀ ਜੋ ਕਿ ਰਸਕ ਕਿਰਤ ਵਾਲਾ ਸਾਧ ਹੁੰਦਾ ਹੈ ਦੀ ਕਿਰਤ ਅਤੇ ਪੂਰਨ ਦਰਸ਼ਨ ਦੀ ਸਿਫਤ ਕੀਤੀ ਗਈ ਹੈ। ਗੁਰੂ ਜੀ ਨੇ ਕਿਰਤ ਨੂੰ ਸੱਭਿਅਕ ਮਨੁੱਖ ਦੀ ਜੜ ਮੰਨਿਆ ਹੈ ਅਤੇ ਚੋਟੀ ਦਾ ਫਲ ਸਾਧ ਦਾ ਵਜੂਦ ਦੱਸਿਆ ਹੈ ਅਤੇ ਇਹਨਾਂ ਤੋਂ ਬਿਨਾਂ ਹੋਰ ਸਭ ਕੁਝ ਨੂੰ ਕੂੜ ਕਰਾਰ ਦੇ ਕੇ ਆਪਣੇ ਅੰਦਰੋਂ ਅਜਿਹੀਆਂ ਭਾਵਨਾਵਾਂ ਨੂੰ ਬਾਹਰ ਕੱਢਣ ਦਾ ਉਪਦੇਸ਼ ਦਿੱਤਾ ਹੈ। ਅਗਲਾ ਪ੍ਰਸ਼ਨ, ਕਿਰਤ ਲੇਖ ਵਿੱਚ ਲੇਖਕ ਨੇ ਵਿੱਦਿਆ ਅਵਿੱਦਿਆ ਸੰਬੰਧੀ ਜੋ ਵਿਚਾਰ ਦੱਸੇ ਨੇ ਉਹਨਾਂ ਨੂੰ ਆਪਣੇ ਸ਼ਬਦਾਂ ਵਿੱਚ ਲਿਖੋ। ਪ੍ਰੋਫੈਸਰ ਪੂਰਨ ਸਿੰਘ ਦੇ ਵਿਚਾਰ ਅਨੁਸਾਰ ਉਸ ਵਿੱਦਿਆ ਨੂੰ ਅਸਲ ਵਿੱਚ ਅਵਿੱਦਿਆ ਕਹਿਣਾ ਚਾਹੀਦਾ ਹੈ ਜੋ ਕੁਦਰਤ ਅਤੇ ਕਾਦਰ ਦੇ ਰੰਗ ਤੋਂ ਵੱਖ ਕੀਤੇ ਹੋਏ ਮਨ ਦੇ ਖਿਆਲਾਂ ਨੂੰ ਕੋਈ ਦਰਜਾ ਦਿੰਦੀ ਹੈ। ਇਸ ਦੇ ਉਲਟ ਅਵਿੱਦਿਆ ਨੂੰ ਅਸਲ ਵਿੱਦਿਆ ਕਹਿਣਾ ਚਾਹੀਦਾ ਹੈ ਜਿਹੜੀ ਕੁਦਰਤ ਦੀ ਰੂਹ ਨਾਲ ਇੱਕਮਿਕ ਹੋ ਕੇ ਅਤੇ ਪ੍ਰਭੂ ਦੇ ਰੰਗ ਵਿੱਚ ਰੰਗ ਕੇ ਕਿਰਤ ਕਰਨੀ ਸਿਖਾਉਂਦੀ ਹੈ। ਅਗਲਾ ਪ੍ਰਸ਼ਨ, ਕਿਰਤੀ ਵਿੱਚ ਕਿਹੜੇ ਕਿਹੜੇ ਗੁਣ ਪੈਦਾ ਹੁੰਦੇ ਹਨ? ਕਿਰਤੀ ਵਿੱਚ ਸਹਿਜ ਅਵਸਥਾ, ਦਇਆ, ਉਦਾਰਤਾ, ਤਿਆਗ, ਰੱਬ ਦੀ ਰਜ਼ਾ ਵਿੱਚ ਰਾਜ਼ੀ ਰਹਿਣ, ਸਬਰ ਕਰਨ ਅਤੇ ਨਿਕੰਮੇ ਨਾ ਰਹਿਣ, ਸਗੋਂ ਹਮੇਸ਼ਾ ਕਿਰਤ ਵਿੱਚ ਰੁੱਝੇ ਰਹਿਣ ਦੇ ਗੁਣ ਪੈਦਾ ਹੁੰਦੇ ਨੇ। ਮਤਲਬ ਉਹ ਕਦੇ ਵਿਹਲਾ ਨਹੀਂ ਰਹਿਣਾ ਚਾਹੁੰਦਾ ਹੈਗਾ, ਉਹਨੂੰ ਲੱਗਦਾ ਵੀ ਮੈਂ ਵਿਹਲਾ ਰਿਹਾ ਤਾਂ ਬਹੁਤ ਮਾੜੀ ਗੱਲ ਹੈਗੀ ਹੈ ਨਾ। ਅਗਲਾ ਪ੍ਰਸ਼ਨ, ਪ੍ਰੋਫੈਸਰ ਪੂਰਨ ਸਿੰਘ ਅਨੁਸਾਰ ਕਿਰਤੀ ਅਤੇ ਅਮੀਰ ਲੋਕਾਂ ਦੇ ਵਿੱਚ ਕੀ ਫਰਕ ਹੈ? ਪ੍ਰੋਫੈਸਰ ਪੂਰਨ ਸਿੰਘ ਅਨੁਸਾਰ ਕਿਰਤੀ ਲੋਕ ਸਹਿਜ ਅਵਸਥਾ ਵਿੱਚ ਟਿਕੇ ਹੋਏ ਅਤੇ ਸੁਖੀ ਹੁੰਦੇ ਨੇ। ਕਿਰਤੀ ਦਾ ਦਰਜਾ ਆਵੇਸ਼ ਗਰਭਿਤ ਸਾਧ ਦੇ ਬਰਾਬਰ ਹੁੰਦਾ ਹੈ, ਪਰ ਅਮੀਰ ਲੋਕ ਹੰਕਾਰੀ ਅਤੇ ਵਿਸ਼ੇ ਵਿਕਾਰਾਂ ਦੇ ਕੀੜੇ ਹੁੰਦੇ ਹਨ। ਅਗਲਾ ਪ੍ਰਸ਼ਨ, ਕਿਰਤੀ ਅਤੇ ਸਾਧ ਦੇ ਜੀਵਨ ਵਿੱਚ ਕਿਹੜੇ ਪੱਖਾਂ ਤੋਂ ਸਮਾਨਤਾ ਪਾਈ ਜਾਂਦੀ ਹੈ? ਇਸ ਨਿਬੰਧ ਦੇ ਅਨੁਸਾਰ ਕਿਰਤੀ ਅਤੇ ਸਾਧ ਦੋ ਹੀ ਬੰਦੇ ਨੇ ਜੋ ਉਹ ਸਹਿਜ ਦੈਵੀ ਗੁਣਾਂ ਦੇ ਪ੍ਰਕਾਸ਼ਨ ਹੁੰਦੇ ਨੇ। ਦੋਹਾਂ ਵਿੱਚ ਮੂਲ ਰੂਪ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਸਾਧ ਆਪਣੇ ਆਪ ਦੇ ਵਿੱਚ ਇੱਕ ਕਿਰਤੀ ਹੁੰਦਾ ਹੈ ਅਤੇ ਕਿਰਤੀ ਇੱਕ ਸਾਧ। ਹੁਣ ਇਸ ਕਥਨ ਦੀ ਗੱਲ ਜਿਹੜੀ ਹੈਗੀ ਆਪਾਂ ਇੱਕ ਇਤਿਹਾਸ ਦੇ ਵਿੱਚ ਵੀ ਮਿਲਦੀ ਹੈਗੀ ਹੈ ਕਿ ਰਾਜਾ ਜਨਕ ਸੀਗਾ ਜਿਹੜਾ, ਉਸਨੂੰ ਬੜਾ ਤਿਆਗੀ ਮੰਨਿਆ ਗਿਆ ਸੀਗਾ, ਭਾਵੇਂ ਉਹ ਰਾਜਾ ਸੀਗਾ ਵੀ, ਪਰ ਉਸਨੇ ਜਿਹੜਾ ਆਪਣੇ ਆਪ ਨੂੰ ਸਾਧਿਆ ਹੋਇਆ ਸੀਗਾ, ਕਿਸੇ ਗੱਲ ਦਾ ਉਸਨੂੰ ਫਿਕਰ ਨਹੀਂ ਸੀ, ਪਰਮਾਤਮਾ ਦੇ ਉੱਤੇ ਵਿਸ਼ਵਾਸ ਕਰਦਾ ਸੀਗਾ। ਅਤੇ ਇਸ ਤਰ੍ਹਾਂ ਜਿਹੜਾ ਉਹਦੀ ਬਿਰਤੀ ਜਿਹੜੀ ਹੈ ਉਹਦੇ ਵਿੱਚ ਸਭ ਕੁਛ ਜਿਹੜਾ ਦੁੱਖ ਸੁੱਖ ਨੂੰ ਸਹਿਣ, ਮਤਲਬ ਉਹਨੂੰ ਕੋਈ ਦੋਨਾਂ ਚੀਜ਼ਾਂ ਦੀ ਕੋਈ ਬਹੁਤੀ ਪਰਵਾਹ ਨਹੀਂ ਸੀਗੀ। ਅਤੇ ਇਸ ਤਰ੍ਹਾਂ ਹੀ ਜਿਹੜਾ ਆਪਣਾ ਪ੍ਰੋਫੈਸਰ ਪੂਰਨ ਸਿੰਘ ਨੇ ਵੀ ਇਸ ਨਿਬੰਧ ਦੇ ਵਿੱਚ ਹੀ ਦੱਸਿਆ ਹੈ ਵੀ ਜਿਹੜਾ ਸਾਧ ਆਪਣੇ ਆਪ ਦੇ ਵਿੱਚ ਕਿਰਤੀ ਹੁੰਦਾ ਹੈ ਅਤੇ ਕਿਰਤੀ ਇੱਕ ਸਾਧ। ਅਗਲਾ ਪ੍ਰਸ਼ਨ ਹੈ, ਕਿਰਤਨ ਨਿਬੰਧ ਦਾ ਲੇਖਕ ਕੌਣ ਹੈ? ਇਸ ਨਿਬੰਧ ਵਿੱਚ ਕਿਸ ਉਦੇਸ਼ ਨੂੰ ਮੁੱਖ ਰੱਖ ਕੇ ਲਿਖਿਆ ਗਿਆ ਹੈ? ਇਸ ਨਿਬੰਧ ਦਾ ਲੇਖਕ ਪ੍ਰੋਫੈਸਰ ਪੂਰਨ ਸਿੰਘ ਹੈ। ਉਹ ਇਸ ਵਿੱਚ ਇਹ ਸਿੱਧ ਕਰਨਾ ਚਾਹੁੰਦਾ ਹੈ ਕਿ ਕਿਰਤੀ ਮਹਾਨ ਲੋਕ ਹੁੰਦੇ ਨੇ ਅਤੇ ਕਿਰਤੀ ਮਨੁੱਖ ਵਿੱਚ ਦੈਵੀ ਜਿਹੜਾ ਹੈ ਦੈਵੀ ਗੁਣ ਹੁੰਦੇ ਨੇ। ਕਿਰਤੀ ਬੇਪਰਵਾਹ ਅਤੇ ਨਿਸ਼ਚਿੰਤ ਹੁੰਦੇ ਨੇ, ਉਹ ਨਿਕੰਮੇ ਵਾਦ ਵਿਵਾਦਾਂ ਵਿੱਚ ਨਹੀਂ ਪੈਂਦੇ। ਕਿਰਤੀ ਰੱਬ ਦੀ ਰਜ਼ਾ ਨੂੰ ਵਧੇਰੇ ਸਮਝਦਾ ਹੈ। ਸੁੱਚੀ ਕਿਰਤ ਰੱਬ ਦੀ ਪੂਜਾ ਹੁੰਦੀ ਹੈ, ਇਸ ਕਰਕੇ ਮਨੁੱਖ ਨੂੰ ਸੁੱਚੀ ਕਿਰਤ ਕਰਨ ਵਾਲਾ ਹੀ ਬਣਨਾ ਚਾਹੀਦਾ। ਅਗਲਾ ਪ੍ਰਸ਼ਨ ਹੈ, ਸੁੱਚੀ ਅਤੇ ਸੱਚੀ ਕਿਰਤ ਕਿਰਤੀ ਵਿੱਚ ਕਿਹੜੇ ਗੁਣ ਪੈਦਾ ਕਰਦੀ ਹੈ?
ਸੁੱਚੀ ਅਤੇ ਸੱਚੀ ਕਿਰਤ ਕਿਰਤੀ ਦੇ ਵਿੱਚ ਹੁਣ ਕਿਰਤੀ ਅਤੇ ਕਿਰਤ ਵਿੱਚ ਫਰਕ ਆ ਬੇਟੇ ਕਿਰਤ ਹੁੰਦਾ ਕੰਮ ਕਿਰਤੀ ਉਹ ਵਿਅਕਤੀ ਜਿਹੜਾ ਕੰਮ ਕਰਦਾ ਹੈ ਕਰਨ ਵਾਲੇ ਨੂੰ ਕਿਰਤੀ ਕਿਹਾ ਜਾਂਦਾ ਠੀਕ ਹੈ ਸੁੱਚੀ ਅਤੇ ਸੱਚੀ ਕਿਰਤ ਕਿਰਤੀ ਦੇ ਵਿੱਚ ਦਇਆ ਉਦਾਰਤਾ ਤਿਆਗ ਨਿਰਮਾਣਤਾ ਸਾਦਗੀ ਸੰਤੋਖ ਬੇਪਰਵਾਹੀ ਅਤੇ ਰੱਬ ਦੀ ਰਜ਼ਾ ਵਿੱਚ ਰਹਿਣ ਦੇ ਗੁਣ ਪੈਦਾ ਕਰਦੀ ਹੈ ਅਗਲਾ ਪ੍ਰਸ਼ਨ ਕਿਰਤ ਨਿਬੰਧ ਦੇ ਲੇਖਕ ਦਾ ਨਾਂ ਦੱਸੋ ਅਤੇ ਕਿਰਤੀ ਵਿੱਚ ਕਿਹੜੇ ਕਿਹੜੇ ਗੁਣ ਹੁੰਦੇ ਹਨ ਕਿਰਤ ਨਿਬੰਧ ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਹੈ ਕਿਰਤੀ ਵਿੱਚ ਦਇਆ ਉਦਾਰਤਾ ਤਿਆਗ ਨਿਰਮਾਣਤਾ ਸਾਦਗੀ ਸੰਤੋਖ ਬੇਪਰਵਾਹੀ ਅਤੇ ਰਜ਼ਾ ਵਿੱਚ ਰਾਜ਼ੀ ਰਹਿਣ ਦੇ ਗੁਣ ਹੁੰਦੇ ਹਨ ਸੁੱਚੀ ਕਿਰਤ ਕਰਨ ਵਾਲੇ ਦੇ ਹੱਥ ਫਿਰ ਆਪ ਮੁਹਾਰੇ ਪਾਕ ਹੋ ਜਾਂਦੇ ਹਨ ਕਿਵੇਂ ਪਾਕ ਹੁੰਦਾ ਅਰਥ ਨਾ ਪਵਿੱਤਰ ਸੁੱਚੀ ਕਿਰਤ ਕਰਨ ਵਾਲੇ ਦਾ ਮਨ ਇੱਧਰ ਉੱਧਰ ਨਹੀਂ ਭਟਕਦਾ ਅਤੇ ਉਹ ਇਕਾਗਰ ਹੋ ਕੇ ਆਪਣੇ ਕੰਮ ਦੇ ਵਿੱਚ ਲੱਗਿਆ ਰਹਿੰਦਾ ਹੈ ਅਤੇ ਉਸਦੇ ਹੱਥ ਪੈਰ ਕੋਈ ਬੁਰਾ ਕੰਮ ਕਰਨ ਜਾਂ ਪਾਪ ਕਰਨ ਵੱਲ ਜਾ ਹੀ ਨਹੀਂ ਸਕਦੇ ਜਿਸ ਕਰਕੇ ਉਹ ਆਪ ਮੁਹਾਰੇ ਪਾਕ ਭਾਵ ਪਵਿੱਤਰ ਹੋ ਜਾਂਦੇ ਹੈਗੇ ਨੇ ਪਰ ਉਹਦੇ ਕੋਲ ਸਮਾਂ ਨਹੀਂ ਹੁੰਦਾ ਹੈਗਾ ਹੋਰ ਵਿਕਾਰਾਂ ਬਾਰੇ ਸੋਚਣ ਦਾ ਅਤੇ ਇਸ ਕਰਕੇ ਉਹ ਪਵਿੱਤਰ ਹੋ ਜਾਂਦਾ ਹੈ ਅਗਲਾ ਪ੍ਰਸ਼ਨ ਨਿਕੰਮਾ ਮਨ ਸ਼ੈਤਾਨ ਦੀ ਆਪਣੀ ਟਕਸਾਲ ਹੋ ਜਾਂਦਾ ਹੈ ਇਸ ਦਾ ਭਾਵ ਖੋਲ੍ਹ ਕੇ ਦੱਸੋ ਹੁਣ ਟਕਸਾਲ ਕੀ ਹੁੰਦਾ ਉਹ ਥਾਂ ਜਿੱਥੇ ਪੈਸੇ ਕੱਢੇ ਜਾਂਦੇ ਨੇ ਹੈ ਨਾ ਆਪਾਂ ਜਾਣਦੇ ਹੈਗੇ ਹਾਂ ਵੀ ਰੁਪਈਏ ਪੈਸੇ ਕੱਢੇ ਜਾਂਦੇ ਨੇ ਉਹਨੂੰ ਟਕਸਾਲ ਕਹਿੰਦੇ ਨੇ ਹੁਣ ਇੱਥੇ ਕੀ ਆ ਵੀ ਜਿਹੜਾ ਸਾਡਾ ਮਨ ਹੈ ਉਹ ਕੀ ਹੈ ਟਕਸਾਲ ਹੈ ਜਿੱਥੇ ਸਾਡੇ ਚੰਗੇ ਜਾਂ ਮਾੜੇ ਵਿਚਾਰ ਉਪਜਦੇ ਹੈਗੇ ਨੇ ਤਾਂ ਹੁਣ ਇਹ ਕੀ ਕਹਿੰਦਾ ਵੀ ਨਿਕੰਮਾ ਮਨ ਸ਼ੈਤਾਨ ਦੀ ਆਪਣੀ ਟਕਸਾਲ ਹੁੰਦਾ ਹੈ ਕਹਿਣ ਦਾ ਮਤਲਬ ਵੀ ਜਿਸ ਜਦੋਂ ਬੰਦਾ ਵਿਹਲਾ ਬੈਠਦਾ ਹੈ ਨਾ ਕੋਈ ਕੰਮ ਨਹੀਂ ਕਰ ਰਿਹਾ ਹੁੰਦਾ ਤਾਂ ਫਿਰ ਉਹ ਆਪਣੇ ਮਨ ਦੇ ਨਾਲ ਹੀ ਬੁਰੇ ਚੰਗੇ ਖਿਆਲ ਪੈਦਾ ਕਰੀ ਜਾਂਦਾ ਹੈ ਇਸ ਲਾਈਨ ਦਾ ਮਤਲਬ ਵੈਸੇ ਇਹ ਹੈਗਾ ਅਤੇ ਨਿਕੰਮਾ ਮਨ ਵਿਹਲਾ ਹੁੰਦਾ ਹੈ ਅਤੇ ਵਿਹਲਾ ਮਨ ਇੱਧਰ ਉੱਧਰ ਭਟਕਦਾ ਹੈ ਅਤੇ ਕਈ ਤਰ੍ਹਾਂ ਦੀਆਂ ਗਲਤ ਸੋਚਾਂ ਸੋਚਦਾ ਹੋਇਆ ਮਨੁੱਖ ਨੂੰ ਪਰਾਹੇ ਪਾ ਦਿੰਦਾ ਹੈ ਅਤੇ ਇਸ ਤਰ੍ਹਾਂ ਨਿਕੰਮਾ ਮਨ ਸ਼ੈਤਾਨ ਦੀ ਆਪਣੀ ਟਕਸਾਲ ਹੋ ਜਾਂਦਾ ਹੈ ਅਗਲਾ ਪ੍ਰਸ਼ਨ ਕਰਮ ਧਰਮ ਪਖੰਡ ਜੋ ਦਿਸੈ ਤਿੰਨ ਜਾਮ ਜਾਗਤੀ ਲੁੱਟ ਦਾ ਭਾਵ ਖੋਲ੍ਹ ਕੇ ਦੱਸੋ ਇਸ ਦਾ ਭਾਵ ਇਹ ਹੈ ਕਿ ਸੁੱਚੀ ਕਿਰਤ ਅਤੇ ਰਸਿਕ ਕਿਰਤ ਕਰਨ ਵਾਲੇ ਸਾਧ ਦੀ ਚੁੱਪ ਤੋਂ ਬਿਨਾਂ ਸਾਰੇ ਕਿਰਤ ਜਿਹੜੇ ਹੈਗੇ ਨੇ ਕਰਮ ਧਰਮ ਪਖੰਡ ਨੇ ਉਹਨਾਂ ਨੂੰ ਤਾਂ ਜਾਗਦਿਆਂ ਨੂੰ ਹੀ ਜਾਮ ਲੁੱਟੀ ਜਾ ਰਹੇ ਨੇ ਅਰਥਾਤ ਉਹ ਆਪਣਾ ਜੀਵਨ ਅਨਰਥ ਹੀ ਗਵਾ ਦਿੰਦੇ ਹੈਗੇ ਨੇ ਹੁਣ ਇਹ ਜਿਹੜੀ ਲਾਈਨ ਹੈ ਗੁਰਬਾਣੀ ਦੇ ਵਿੱਚੋਂ ਲਿਖੀ ਗਈ ਹੈ ਲਈ ਹੈਗੀ ਆ ਉਹ ਕਹਿੰਦਾ ਵੀ ਕਰਮ ਧਰਮ ਪਖੰਡ ਜੋ ਦਿਸੇ ਵੀ ਜਿਹੜੇ ਕਰਮ ਧਰਮ ਨੇ ਉਹ ਤਾਂ ਪਖੰਡ ਨੇ ਤਿੰਨ ਜਮ ਜਾਗਤੀ ਲੁੱਟ ਅਤੇ ਜਿਹੜੇ ਹੈਗੇ ਨੇ ਵੀ ਇੱਕ ਚੰਗੇ ਕੰਮਾਂ ਤੋਂ ਬਿਨਾਂ ਜੋ ਵੀ ਅਸੀਂ ਕੰਮ ਕਰ ਰਹੇ ਹੈਗੇ ਜੇ ਸੱਚੇ ਮਨ ਨਾਲ ਕੰਮ ਨਹੀਂ ਕਰ ਰਹੇ ਕਿਰਤ ਨਹੀਂ ਕਰਦੇ ਤਾਂ ਫਿਰ ਸਮਝ ਲਓ ਉਹਨਾਂ ਨੂੰ ਜਾਗਦਿਆਂ ਨੂੰ ਹੀ ਜਮ ਲੁੱਟ ਰਿਹਾ ਹੁੰਦਾ ਹੈ ਨਿਬੰਧ ਪ੍ਰਕਾਸ਼ ਪੁਸਤਕ ਦੇ ਸੰਪਾਦਕ ਦਾ ਕੀ ਨਾਮ ਹੈ ਤਾਂ ਇਸ ਦਾ ਉੱਤਰ ਕੀ ਹੈ ਸ਼੍ਰੀ ਕਰਨੈਲ ਸਿੰਘ ਥਿੰਦ ਤਾਂ ਇਹ ਤਾਂ ਸੀਗੇ ਇਸ ਪਾਠ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਦੇ ਉੱਤਰ ਉਮੀਦ ਕਰਦੀ ਹੈਗੀ ਹਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਣਗੀ ਅਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਕਰਨਾ ਆਪਣੇ ਫਰੈਂਡਸ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰਨਾ ਜੇਕਰ ਚੈਨਲ 'ਤੇ ਨਵੇਂ ਆਏ ਹੈ ਤਾਂ ਚੈਨਲ ਦੀ ਪਲੇਲਿਸਟ ਹਰ ਹਾਲਤ ਵਿੱਚ ਵਾਚਣਾ ਖਾਸ ਤੌਰ 'ਤੇ ਹੁਣ ਜੇਕਰ ਤੁਸੀਂ 6ਵੇਂ ਸਮੈਸਟਰ ਦੀ ਚੋਣ ਪੰਜਾਬੀ ਪੜ੍ਹ ਰਹੇ ਹੈਗੇ ਹੋ ਤਾਂ ਇਹਦੇ ਵਿੱਚ ਦੋ ਕਵੀ ਨੇ ਜੋ ਤੁਹਾਡੇ ਕਵਿਤਾ ਦੀ ਪਾਠ ਪੁਸਤਕ ਹੈ ਉਹਦੇ ਵਿੱਚੋਂ ਦੋ ਕਵੀਆਂ ਨਾਲ ਸੰਬੰਧਿਤ ਕਵਿਤਾਵਾਂ ਦੀ ਪ੍ਰਸੰਗ ਦੱਸ ਕੇ ਵਿਆਖਿਆ ਕੇਂਦਰੀ ਭਾਵ ਉਹ ਪਾਏ ਹੋਏ ਨੇ ਤਾਂ ਤੁਸੀਂ ਉਹ ਪਲੇਲਿਸਟ 'ਚ ਜਾ ਕੇ ਉਹ ਵੀ ਜ਼ਰੂਰ ਵਾਚਣਾ ਅਤੇ ਇਸ ਤੋਂ ਇਲਾਵਾ ਵਿਆਕਰਨ ਦਾ ਕੰਮ ਹੈ ਜੋ ਉਹ ਆਲਮੋਸਟ ਸਾਰਿਆਂ ਲਈ ਮਹੱਤਵਪੂਰਨ ਹੁੰਦਾ ਹੈ ਉਹ ਵੀ ਜ਼ਰੂਰ ਵੇਖਣਾ ਬੇਟੇ ਅਤੇ ਜਿਹੜਾ ਵੀ ਕੰਮ ਰਹਿ ਗਿਆ ਹੋਗਾ ਉਹ ਵੀ ਮੈਂ ਅਪਲੋਡ ਕਰਾਂਗੀ ਅਤੇ ਜੇਕਰ ਵੀਡੀਓ ਤੁਹਾਡੀ ਪੜ੍ਹਾਈ ਦੇ ਲਿਹਾਜ਼ ਨਾਲ ਲਾਭਦਾਇਕ ਹੋਈ ਤਾਂ ਫਿਰ ਇਸ ਚੈਨਲ ਨੂੰ ਜੋ ਕਿ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਹੈ ਅਤੇ ਵਿਦਿਆਰਥੀਆਂ ਦੀ ਸਹਾਇਤਾ ਦੇ ਲਈ ਹੀ ਬਣਾਇਆ ਗਿਆ ਹੈਗਾ ਇਸ ਨੂੰ ਜਿਹੜਾ ਹੈ ਸਬਸਕ੍ਰਾਈਬ ਕੀਤੇ ਬਿਨਾਂ ਬਿਲਕੁਲ ਨਹੀਂ ਜਾਣਾ ਅਤੇ ਸਬਸਕ੍ਰਾਈਬ ਕਰਦੇ ਸਮੇਂ ਬੈੱਲ ਆਈਕਨ ਵੀ ਪ੍ਰੈੱਸ ਕਰਨੀ ਹੈ ਤਾਂ ਕਿ ਤੁਹਾਨੂੰ ਰੋਜ਼ਾਨਾ ਅਪਲੋਡ ਕੀਤੀਆਂ ਜਾਂਦੀਆਂ ਵੀਡੀਓਜ਼ ਬਾਰੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੀ ਰਹੇ ਇਸ ਤੋਂ ਇਲਾਵਾ ਬੇਟਾ ਸ਼ੋਰਟਸ ਵੀ ਪਾਈਆਂ ਹੋਈਆਂ ਨੇ ਤੁਹਾਡੇ ਪ੍ਰੀਖਿਆ ਦੀ ਦ੍ਰਿਸ਼ਟੀ ਤੋਂ ਬੇਟੇ ਕੁਸ਼ਚਨ ਜਿਹੜੇ ਮਾਡਲ ਟੈਸਟ ਪੇਪਰਸ ਵੀ ਅਪਲੋਡ ਕੀਤੇ ਜਾ ਰਹੇ ਹੈਗੇ ਨੇ ਉਹ ਵੀ ਦੇਖ ਲਿਆ ਕਰੋ ਅਤੇ ਫਿਰ ਮਿਲਦੇ ਹੈਗੇ ਹਾਂ ਕਿਸੇ ਅਗਲੀ ਵੀਡੀਓ